ਸਤਿ ਸ਼੍ਰੀ ਅਕਾਲ। ਪੰਜਾਬੀ ਦੁਨੀਆ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਆਓ ਦੇਖਦੇ ਹਾਂ ਅੱਜ ਦੀਆਂ ਖਾਸ ਖਬਰਾਂ। ਜਿੱਥੇ ਦੇਸ਼ ਵਿੱਚ ਭਿਆਨਕ ਬਿਮਾਰੀ ਕੋਰੋਨਾ ਨੇ ਸੰਕਟ ਕਰ ਰੱਖਿਆ ਹੈ, ਉੱਥੇ ਕੇਂਦਰ ਸਰਕਾਰ ਵੱਲੋਂ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਧਾਉਣ ਨਾਲ ਲੋਕਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਪੇਸ਼ ਹੈ ਇਸ ਸੰਬੰਧੀ ਸਾਡੇ ਪੱਤਰਕਾਰ ਕੁਲਦੀਪ ਸਿੰਘ ਦੀ ਯਸ਼ਪਾਲ ਦੇ ਨਾਲ ਵਿਸ਼ੇਸ਼ ਰਿਪੋਰਟ। ਸਰ, ਇਹ ਕਹਿਣਾ ਚਾਹੁੰਗਾ ਕਿ ਲੋਕ ਹੁਣ ਜਿਵੇਂ ਲੋਕਡਾਊਨ ਤੋਂ ਮਹੀਨੇ ਡੇਢ ਮਹੀਨੇ ਘਰੇ ਬੈਠੇ ਨੇ, ਕੋਈ ਆਮਦਨੀ ਹੋ ਨਹੀਂ ਰਹੀ, ਬਿਜ਼ਨਸ ਸਾਰੇ ਠੱਪ ਨੇ, ਅਤੇ ਉਸ ਵਾਸਤੇ ਉੱਪਰ ਸਰਕਾਰ ਨੇ ਵੀ ਤੇਲ ਇੰਨੇ ਰੇਟ ਵਧਾ ਤੇ ਤਾਂ ਹੋਰ ਕਮਰ ਤੋੜਤੀ ਆਮ ਬੰਦੇ ਦੀ। ਤਾਂ ਮੈਂ ਸਰਕਾਰ ਤੋਂ ਇਹ ਦਰਖਾਸਤ ਕਰੂੰਗਾ ਕਿ ਜਲਦੀ ਜਲਦੀ ਇਹ ਰੇਟ ਨੇ ਵਾਪਸ ਲੈ ਜਾਣ, ਨਹੀਂ ਤਾਂ ਲੋਕਾਂ ਦੇ ਹਾਲਾਤ ਹੋਰ ਮਾੜੇ ਹੋਏਗੇ। ਜਿਸ ਤਰ੍ਹਾਂ ਹੁਣ ਬਿਮਾਰੀ ਹੈ ਉਹ ਲੋਕਾਂ ਨੂੰ ਘੇਰ ਰਹੀ ਹੈ, ਉੱਪਰੋਂ ਤੁਸੀਂ ਜਿਹੜਾ ਆਰਥਿਕ ਮੰਦੀ ਦੇ ਕਾਰਨ ਲੋਕ ਜੂਝ ਰਹੇ ਨੇ, ਮੈਂ ਇਹੀ ਕਹੂੰਗਾ ਕਿ ਲੋਕ ਸਰਕਾਰ ਨੂੰ ਥੋੜ੍ਹਾ ਸੋਚਣਾ ਚਾਹੀਦਾ। ਸਰ ਜਿਸ ਤਰ੍ਹਾਂ ਕਿ ਹੁਣ ਸਾਰੇ ਕੰਮ ਧੰਦੇ ਬੰਦ ਨੇ ਜੀ, ਇਨਕਮ ਦਾ ਕੋਈ ਸੋਰਸ ਹੈ ਹੀ ਨਹੀਂ, ਇਸ ਕਰਕੇ ਘਟਣੇ ਚਾਹੀਦੇ ਸੀ, ਜਦੋਂ ਕਿ ਇਹਨਾਂ ਦੀ ਜਿਹੜੀ ਮਤਲਬ ਕਿ ਹੁਣ ਵਰਤੋਂ ਆ ਉਹ ਵੀ ਘੱਟ ਹੋਈ ਹੋਈ ਆ, ਤਾਂ ਸਪਲਾਈ ਤਾਂ ਜ਼ਿਆਦਾ ਹੀ ਹੈਗੀ ਨਾ, ਇਸ ਹਿਸਾਬ ਨਾਲ ਘਟਣੇ ਚਾਹੀਦੇ ਸੀ ਜੀ, ਵਧਣੇ ਨਹੀਂ ਚਾਹੀਦੇ ਸੀਗੇ। ਸਰ ਜਦੋਂ ਮਤਲਬ ਕਿ ਇਨਕਮ ਹੀ ਨਹੀਂ ਹੈਗੀ, ਬੋਝ ਤਾਂ ਪਏਗਾ ਹੀ ਪਏਗਾ, ਜਦੋਂ ਕੋਈ ਵੀ ਚੀਜ਼ ਦਾ ਰੇਟ ਵਧੂਗਾ ਤਾਂ ਬੋਝ ਤਾਂ ਬਹੁਤ ਜ਼ਿਆਦਾ ਪੈਂਦਾ ਹੈਗਾ।